ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਸਿੱਧੂ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਮੇਰੇ ਤੋਂ ਛੋਟੀ ਸਿਸਟਰ ਹੈ ਤੇ ਉਹਨਾਂ ਨੇ ਜਾਣਾ ਸੀਗਾ ਮੈਰਿਜ ਤੇ ਕਹਿੰਦੇ ਵੀ ਦੀਦੀ ਤੁਸੀਂ ਆ ਜਿਓ ਜੇ ਤਾਂ ਪਹਿਲਾਂ ਇੱਕ ਡੰਗ ਤੇ ਥੋੜਾ ਪਸ਼ੂਆਂ ਥੱਲੇ ਮਤਲਬ ਮੈਂ ਥੱਲੇ ਬਹਿ ਕੇ ਵੇਖ ਲਿਓ ਜੇ ਹੱਥ ਲਾਉਣ ਦਿੱਤੇ ਵੇ, ਕਿਉਂਕਿ ਪਿਛਲੀ ਵਾਰੀ ਮੈਂ ਉਹ ਮੈਰਿਜ ਤੇ ਗਏ ਤਾਂ ਮੈਨੂੰ ਕਹਿੰਦੇ ਸੀ ਦੀਦੀ ਧਾਰ ਕੱਢ ਲਿਓ। ਮੈਂ ਕਿਹਾ ਠੀਕ ਹੈ, ਪਰ ਮੱਝਾਂ ਨੇ ਨੇੜੇ ਨਹੀਂ ਸੀ ਆਉਣ ਦਿੱਤਾ ਤਾਂ मैं चली धार कढ़ा ना करो वीडियो एंजॉय। फिर आप आगे आप चेक करके देख लो फिर तो कड़ानियाँ थी वजह अंदर पखे थे बस अच्छा तो वीडियो बना दी माँ चाहिए जाती बुआ बाहर अंदर जाया नहीं जाता सी जो जन्म होया फिर ना ही कोई ज्यादा आया गया उनका हॉस्पिटल नहीं होया था बाहर अंदर आ सके ला लो पोते निकला हाँ जी बीबी ना ना बीबी हम तो कॉलेज का ही मसा होंगे हाँ जी मेरा तो भाभी हाँ बस कोई बस यार मैंने पूरी वीडियो पाऊंगी
ਐ ਕੱਢਦੀ ਐ ਮੈਂ ਤੇ ਆਪਾਂ ਪਾ ਦੇ ਮੈਂ ਮੁੱਠੇ ਨਾਲ ਕੱਢ ਨਹੀਂ ਰੋਟੀ ਨਾਲ ਵੀ ਜੀ ਪਹਿਲਾਂ ਤੇ ਜਿਹੜਾ ਮੈਂ ਵਾਸਤੇ ਲੱਗੇ ਤੇ ਸਹੀ ਜਾਂਦਾ আমি বাই কড়িতে পছন্দ করে মামি দেখে থাকি नीला सूट में ला के ਵੀਵਰਸ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹਨੂੰ ਲਾਈਕ ਕਰਨਾ ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ ਅਗਰ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਵੇਖ ਰਹੇ ਹੋ ਤਾਂ ਮੇਰੇ ਚੈਨਲ ਤੇ ਜੋ ਰੈੱਡ ਬਟਨ ਆ ਰਿਹਾ ਹੈ ਉਹਨੂੰ ਕਲਿੱਕ ਕਰਕੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੋ ਕਿ ਬਿਲਕੁਲ ਫ੍ਰੀ ਹੈ।